स्टूडेंट्स ओपन योर मोरो साइंस बुक। टुडे आई एम गोइंग टू स्टार्ट सेकंड टर्म सिलेबस चैप्टर नंबर 7 लव द मदरलैंड। इंडिया इज आवर मदरलैंड। इट इज द ग्रेट कंट्री। पीपल ऑफ डिफरेंट रिलीजियस एंड कल्चर्स लिव इन इंडिया। आवर कंट्री इज ब्यूटिफुल बिकॉज वी ऑल लिव इन पीस एंड harmony. There are many regional, religious and national festivals celebrated in our country. ਜਿਹੜੀ ਇੰਡੀਆ ਉਹ ਸਾਡੀ ਮਾਤਰ ਭੂਮੀ ਹੈ। ਇੱਥੇ ਵੱਖ ਵੱਖ ਤਰ੍ਹਾਂ ਦੇ ਲੋਕ, ਵੱਖਰੇ ਵੱਖਰੇ ਧਰਮਾਂ ਦੇ ਲੋਕ ਅਤੇ ਵੱਖਰੇ ਵੱਖਰੇ ਕਲਚਰ ਦੇ ਲੋਕ ਰਹਿੰਦੇ ਨੇ, ਜਿਹੜੇ ਕਿ ਇੱਕ ਬਹੁਤ ਹੀ ਸ਼ਾਂਤੀਮਈ ਤਰੀਕੇ ਨਾਲ ਰਹਿੰਦੇ ਹਨ। ਇੱਥੇ ਵੱਖਰੇ ਵੱਖਰੇ ਤਰ੍ਹਾਂ ਦੇ ਫੈਸਟੀਵਲ ਮਨਾਏ ਜਾਂਦੇ ਹਨ। ਨੈਕਸਟ ਆਵਰ ਨੈਸ਼ਨਲ ਫੈਸਟੀਵਲ। ਨੈਸ਼ਨਲ ਫੈਸਟੀਵਲ ਹੁੰਦੇ ਕਿ ਜਿਹੜੇ ਕਿ ਸਾਡੇ ਪੂਰੇ ਦੇਸ਼ ਵਿੱਚ ਮਨਾਏ ਜਾਂਦੇ ਆ ਭਾਰਤਿਕ ਤੌਰ 'ਤੇ। ਫਸਟ ਰੀਪਬਲਿਕ ਡੇ। ਰੀਪਬਲਿਕ ਡੇ ਇਜ਼ ਸੈਲੀਬ੍ਰੇਟਡ ਔਨ ਜਨਵਰੀ 26। ਇਟ ਵਾਜ਼ ਔਨ ਦਿਸ ਡੇ ਇਨ 1950 ਦਾ Constitution of India came into force. Republic Day ਦਿਨ 26 ਜਨਵਰੀ ਨੂੰ ਮਨਾਇਆ ਜਾਂਦਾ ਹੈ, ਜਿਸ ਦਿਨ ਸਾਡੇ ਦੇਸ਼ ਦਾ ਸੰਵਿਧਾਨ ਲਾਗੂ ਕੀਤਾ ਗਿਆ ਸੀ। ਨੈਕਸਟ ਇੰਡੀਪੈਂਡੈਂਸ ਡੇ। ਇੰਡੀਪੈਂਡੈਂਸ ਡੇ ਇਜ਼ ਸੈਲੀਬ੍ਰੇਟਡ ਔਨ August 15। ਇਟ ਵਾਜ਼ ਔਨ ਦਿਸ ਡੇ ਇਨ 1947 ਇੰਡੀਆ ਗ੍ਰੀਨਡ ਫਰੀਡਮ ਫਰੋਮ ਦਾ ਬ੍ਰਿਟਿਸ਼। ਮਤਲਬ ਕਿ 15 ਅਗਸਤ 1947 ਵਿੱਚ ਸਾਡਾ ਜਿਹੜਾ ਭਾਰਤ ਦੇਸ਼ ਅੰਗਰੇਜ਼ਾਂ ਦੀ ਗੁਲਾਮੀ ਤੋਂ ਸਾਨੂੰ ਆਜ਼ਾਦੀ ਮਿਲੀ, ਇਸ ਕਰਕੇ 15 ਅਗਸਤ ਮਨਾਇਆ ਜਾਂਦਾ ਹੈ। ਨੈਕਸਟ ਗਾਂਧੀ ਜਯੰਤੀ। ਗਾਂਧੀ ਜਯੰਤੀ ਇਜ਼ ਸੈਲੀਬ੍ਰੇਟ ਔਨ October 2nd। ਇਟ ਵਾਜ਼ ਔਨ ਦਿਸ ਡੇ ਇਨ 1869 ਮਹਾਤਮਾ ਗਾਂਧੀ ਦਾ ਫਾਦਰ ਆਫ ਦਾ ਨੇਸ਼ਨ ਵਾਜ ਬੋਰਨ। ਗਾਂਧੀ ਜਯੰਤੀ 2 ਅਕਤੂਬਰ ਨੂੰ ਮਨਾਈ ਜਾਂਦੀ ਹੈ, ਜਿਸ ਦਿਨ ਮਹਾਤਮਾ ਗਾਂਧੀ ਦਾ ਜਨਮ ਹੋਇਆ, ਜੋ ਕਿ ਸਾਡੇ ਦੇਸ਼ ਦੇ ਪਿਤਾ ਵੀ ਅਖਵਾਏ ਜਾਂਦੇ।